लो जी हाँ मैडम दे तैयार हो इन्हां तुसीं जानदे दीदी होणां बड़े फेमस आ नैट ते चौबी घंटे एक्टिव रहिंदे आ सारे जानदे ही आ थैंक यू तुसीं आए थैंक यू जी तुहाडा सभ कुछ बहुत बहुत तुसीं टाइम कढ के तैयार कीता कल भी बहुत पसंद किया हाँ जी स्पेशल सानू मनी ने कहा कि दीदा ले लो भी उन्ना कुछ आयो अच्छा अच्छा हाँ जी चलो बढ़िया हाँ जी ਬਾਕੀ ਬੜਾ ਟੀਮ ਤੱਕ ਦਾ ਮੈਂ ਇਹਦੇ ਵੇਖ ਰਹੇ ਨੇ ਨਾ ਤੁਸੀਂ ਆਪਣਾ ਆਪ ਕੀ ਤਿਆਰ ਹੋ ਗਏ ਜੀ ਹਾਂ ਜੀ ਮੈਂ ਵੀ ਦਿਖੋ ਜਾਣਾ ਫਿਰ ਇਹ ਕਹਿੰਦੇ ਯਾਰ ਕਾ ਦੀਦੀ ਹੁਣ ਪੱਕਾ ਆਪਾਂ ਨਾ ਜਦੋਂ ਵੀ ਫੰਕਸ਼ਨ ਹੋਇਆ ਪੱਕਾ ਹੀ ਆਪਾਂ ਇੱਥੇ ਆਇਆ ਕਰਨਾ ਹਾਂ ਜੀ ਵਧੀਆ ਵਧੀਆ ਬਾਕੀ ਇਹ ਕਿ ਤੁਹਾਡਾ ਸੁਭਾਅ ਵੀ ਸਾਨੂੰ ਬਹੁਤ ਵਧੀਆ ਲੱਗਾ ਥੈਂਕ ਯੂ ਵੀਰੇ ਥੈਂਕ ਯੂ ਹਾਂ ਗੱਲਬਾਤ ਕਰਦਾ ਕੋਈ ਤਰੀਕਾ ਹੁੰਦਾ ਕਈ ਤੇ ਗੱਲ ਹੀ ਨਹੀਂ ਖੁੱਲ ਕੇ ਕਰਦੇ ਜਿੱਦਾਂ ਤੁਹਾਨੂੰ ਪਤਾ ਹੀ ਆ ਤੇ ਆਪਾਂ ਦੀ ਦੱਸੀਦਾ ਵੀ ਨਹੀਂ ਨਾ ਕਿਹਨੂੰ ਕਿ ਆਪਾਂ ਵੀਡੀਓ ਪਾਈ ਦੀਆਂ ਹਾਂ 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 ਤਕਰੀਬਨ ਵੈਸੇ ਲੋਕ ਪਛਾਣ ਹੀ ਲੈਂਦੇ ਆ ਜ਼ਿਆਦਾਤਰ ਤੇ ਹਾਂਜੀ ਹਾਂਜੀ ਹਾਂ ਉਦੋਂ ਵੀ ਤੁਹਾਨੂੰ ਪਛਾਣ ਲਿਆ ਸੀਗਾ ਮੈਡਮ ਜੀ ਜਲਦੀ ਕਰੋ ਫਿਰ ਆਪਾਂ ਹਾਂ ਵੇਖੋ ਕਿੰਨੀ ਸਪੀਡ ਨਾਲ ਬਲੈਂਡਿੰਗ ਬਹੁਤ ਸੋਹਣਾ ਦੀ ਕੰਮ ਕਰਦੇ ਆ ਵੱਧ ਤੋਂ ਵੱਧ ਇਹਨਾਂ ਕੋ ਆਇਆ ਕਰੋ ਥੈਂਕ ਯੂ ਸਾਡਾ ਨਾਮ ਲੈ ਕੇ ਆਓਗੇ ਥੋੜਾ ਡਿਸਕਾਊਂਟ ਹੀ ਮਿਲ ਜਾਊਗਾ ਪੱਕਾ ਹਨਾ ਪੱਕਾ ਠੀਕ ਆ ਜੀ ਪਰ ਤੁਸੀਂ ਪਹਿਲਾਂ ਆਏ ਇਹਨਾਂ ਨੂੰ ਪਹਿਲਾਂ ਆਏ ਜੇ ਨਾ ਉੱਪਰ ਦੇਖਿਓ ਨਹੀਂ ਨਹੀਂ ਵਧੀਆ ਇਹਨਾਂ ਦੀਆਂ ਵੀ ਵੀਡੀਓਜ਼ ਬਹੁਤ ਵਧੀਆ ਹੁੰਦੀਆਂ ਤੁਹਾਡੀਆਂ ਵੀ ਥੈਂਕ ਯੂ ਦੀ ਥੈਂਕ ਯੂ ਤੁਹਾਡੇ ਕੰਮ 'ਚ ਬਰਕਤ ਪਾਵੇ ਅੱਛਾ ਮੈਸੇਜ ਦੇ ਰਹੇ ਹੋ ਤੁਸੀਂ ਕਮਿਊਨਿਟੀ ਨੂੰ ਸਭ ਤੋਂ ਵੱਡੀ ਗੱਲ ਹਾਂਜੀ ਲੋਕਾਂ ਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਬਾਕੀ ਲੋਕਾਂ ਨੇ ਸਿੱਖਣਾ ਨਹੀਂ ਸਿੱਖਣਾ ਉਹਨਾਂ ਤੇ ਡਿਪੈਂਡ ਉਹਨਾਂ ਡਿਪੈਂਡ ਆ ਬਟ ਤੁਸੀਂ ਦੇ ਰਹੇ ਹੋ ਹਾਂਜੀ ਪ੍ਰੋਪਰ ਮੈਸੇਜ ਨਾ ਉਹ ਵਧੀਆ ਚੀਜ਼ ਆ ਆਪਾਂ ਕੰਪਲੀਟ ਰੈਡੀ ਕਰਦੇ ਫਿਰ ਲੁੱਕ ਦੇਖਿਓ ਸਾਰੇ ਜਣੇ ਕਿੱਦਾਂ ਲੱਗਦੀ ਹਾਂਜੀ ਕੰਪਲੀਟ ਰੈਡੀ ਹੋ ਜੂਗੀ ਮੈਡਮ ਫੇਰ ਦੇਖਿਓ ਕੰਪੀਟੀਸ਼ਨ ਆ ਗਏ ਇਹ ਵੀ ਇੱਕ ਪੂਰਾ ਭਾਜੀ ਮੈਂ ਦਿਨ ਕੁੜੀਆਂ ਨੂੰ ਟੈਨਸ਼ਨ ਪੈ ਜਾਂਦੀ ਜੇ ਵਿਆਹ ਤੇ ਸੂਟ ਰਲ ਜਵੇ ਤਾਂ ਹਾਂਜੀ ਹਾਂਜੀ ਕੀ ਹਾਏ ਮੇਰੇ ਨਾਲ ਦਾ ਸੂਟ ਪਾਇਆ ਹੋਇਆ ਕੱਲ ਤਾਂ ਦੀ ਸਾਰੇ ਜਣੇ ਪੁੱਛਦੇ ਕਿੱਥੋਂ ਤਿਆਰ ਹੋ ਕੇ ਆਈ ਆ ਥੈਂਕ ਯੂ ਵੀਰੇ ਮੈਂ ਦੀਦੀ ਚਾਨਕੌਰ ਕੋ ਗਈ ਹਾਂ ਇਹਦੇ ਚਾਨਕੌਰ ਕੋ ਗਏ ਸੀ ਹਲੇ ਕਿ ਕੱਲ ਮੈਂ ਪ੍ਰੋਪਰ ਰੀਜ ਨਹੀਂ ਲਾ ਪਾਈ ਰਸ਼ ਬੜਾ ਹੀਗਾ ਅੱਛਾ ਜੀ ਅੱਜ ਮੈਂ ਥੋੜੀ ਰੀਜ ਲਾਣ ਲਈ ਜਾਦੀ ਹਾਂਜੀ ਠੀਕ ਆ ਅੱਜ ਉਹਨਾਂ ਦੀ ਵੀ ਮੈਂ ਪੂਰੀ ਰੀਜ ਲਾਈ ਬ੍ਰਾਂਡ ਦੀ ਵੀ ਠੀਕ ਆ ਠੀਕ ਕਾਲੀ ਜਰੂਰ ਹੁੰਦੀ ਹੈ ਨਾ ਹਾਂਜੀ ਮੈਂ ਨਹੀਂ ਕਾਲੀ ਕਰਦੀ ਕਸਟਮਰ ਕਾਲੀ ਕਰਨ ਲੱਗ ਜਾਂਦਾ ਹੈ ਕਿ ਸਾਡਾ ਕਰ ਦੋ ਹਲੇ ਕਿ ਤੁਸੀਂ ਤਾਂ ਔਨ ਟਾਈਮ ਸੀ ਕੱਲ ਵੀ ਤੇ ਅੱਜ ਵੀ ਮੈਨੂੰ ਵਧੀਆ ਲੱਗਾ ਨਹੀਂ ਤਾਂ ਜ਼ਿਆਦਾਤਰ ਜਿਹੜੇ ਇਨਫਲੂਐਂਸਰਸ ਹੁੰਦੇ ਉਹ ਟਾਈਮ ਤੇ ਨਹੀਂ ਹੁੰਦੇ ਮੈਨੂੰ ਵੀ ਕੱਲ ਕਾਲੀ ਫਤੇ ਬਹੁਤ ਕਾਲਾ ਪੈ ਗਿਆ ਹਾਂਜੀ ਹਾਂਜੀ ਬੱਚੇ ਨਾਲ ਔਖਾ ਹੋ ਜਾਂਦਾ ਅੱਜ ਤਾਂ ਹੀ ਬੱਚੇ ਨੇ ਘਰ ਛੱਡ ਕੇ ਆਏ ਆ ਥੋੜਾ ਬੰਦਾ ਨਾ ਰਿਲੈਕਸ ਹੋ ਕੇ ਕਰਾ ਲੈਂਦਾ ਕੰਮ ਹਾਂਜੀ ਇਦਾਂ ਫਿਰ ਇਹਨਾਂ ਨੂੰ ਵੀ ਕਾਲੀ ਹੋ ਜਾਣੀ ਮੇਰਾ ਬੇਟਾ ਰੋਂਦਾ ਕਿਉਂਕਿ ਬੱਚਾ ਨਹੀਂ ਰੋਂਦਾ ਨੰਨੇ ਤੁਹਾਡਾ ਕੰਮ ਸਾਨੂੰ ਬਹੁਤ ਪਸੰਦ ਆਇਆ ਬਹੁਤ ਜ਼ਿਆਦਾ ਥੈਂਕ ਯੂ ਵੀਰੇ ਥੈਂਕ ਯੂ ਹਾਂਜੀ ਕੱਲ ਫਿਰ ਇੱਥੋਂ ਸਿੱਧੇ ਸਗਨ ਤੇ ਜਾਣਾ ਸੀ ਤਾਂ ਕਰਕੇ ਨੂੰ ਨਾਲ ਹੀ ਲਿਆਂਦਾ ਅੱਛਾ ਜੀ ਹਾਂਜੀ ਮੰਮੀ ਕੋਲ ਛੱਡ ਲੈਣਾ ਤੇ ਇਹ ਲਾਇਓ ਹੁਣ ਆਜੋ ਬੈਠੇ ਵੜੀ ਆ ਅੱਛਾ ਜੀ ਕਿੱਥੇ ਇੱਥੇ ਪੈਲਸ ਕਰਤਾਰ ਵਿਲਾ ਅੱਛਾ ਕਰਤਾਰ ਵਿਲਾ ਹਾਂਜੀ ਆਜੋ ਤੁਹਾਨੂੰ ਵਿਆਹ ਦਿਖਾ ਦਈਏ ਚੇਤਾ ਭੁੱਲ ਗਿਆ ਠੀਕ ਆ ਠੀਕ ਆ ਗਾਸ਼ੇ ਸ਼ੇਰ ਕਰਾਉਗਾ ਚੱਲੀ ਯਾਰ ਬਸ ਆਪਾਂ 10:30 ਪਹੁੰਚ ਜਾਣਾ ਤੇ ਫੋਨ ਆਇਆ ਸੀ ਉਹਨਾਂ ਦਾ ਪੂਰਾ ਉਹਨਾਂ ਦਾ ਮੰਮੀ ਕਹਿੰਦੇ ਉਹ ਕਹਿੰਦੇ ਆਪਾਂ ਪੈਲਸ ਚ ਚੱਲੇ ਤੂੰ ਇੱਥੇ ਆ ਜਾ ਸਿੱਧੇ ਮੈਂ ਠੀਕ ਆ ਕੌਣ ਉਹਨਾਂ ਦਾ ਪੈਲਸ ਆ ਜਾਂਦੇ ਪੂਆ ਮੰਮੀ ਆ ਚੱਲੇ ਹਾਂ 10:30 ਵਜੇ ਮੈਂ ਜਾ ਕੇ ਲਿਉਣਾ ਤੇ ਨਹੀਂ ਪਊਗਾ 10:30 ਵਜੇ ਤੱਕ ਮੈਂ ਹੀ ਜਾ ਜਾਣਾ ਤੁਸੀਂ ਪਹੁੰਚੋ ਠੀਕ ਆ ਠੀਕ ਆ ਠੀਕ ਆ ਕਿੰਨਾ ਟਾਈਮ ਲੱਗਣਾ ਰਾਵਿੰਦਰ ਬਸ 10-15 ਮਿੰਟ ਹੀ ਲੱਗਣੇ ਹੋਣਗੇ 10 ਵੀ ਨਹੀਂ ਮਾਰ ਤੁਸੀਂ ਮੇਰੇ ਤੋਂ ਫਿੱਕੇ ਆ
बहुत वधिया लगा इन्हां नाल मिलके। बाकी काम भी बहुत सोहना आ। हां किदां लगदियां? किदां दा लगदा अपने आप नूं? ਜਿੱਦਾਂ ਤੁਸੀਂ ਆਪਾਂ ਵਲੌਗ ਪਾਉਣੇ ਸਾਨੂੰ ਬੜੇ ਕਮੈਂਟ ਕਰਨੇ ਕਿ ਦੀਦੀ ਤੁਸੀਂ ਮੇਕਅਪ ਕਿੱਥੋਂ ਕਰਵਾਇਆ, ਤੇ ਆਪਾਂ ਪਹਿਲਾਂ ਦੱਸ ਦਿੰਨੇ ਆ ਕਿ ਅਸੀਂ ਚੰਨ ਕੌਰ ਦੀਦੀ ਕੋਲ ਕਰਵਾਇਆ ਬਟਾਲੇ, ਹਨਾ। ਦੀਦੀ ਥੈਂਕ ਯੂ, ਹੈ ਬਹੁਤ ਵਧੀਆ ਲੱਗਾ ਮਿਲ ਕੇ। ਬਾਕੀ ਇਹ ਵੀ ਕੰਮ ਵੀ ਬਹੁਤ ਸੋਹਣਾ ਲੱਗਾ ਆ। ਤੇ ਹੁਣ ਜਦੋਂ ਆਪਾਂ ਵਲੌਗ ਦੇ ਵਿੱਚ ਕਹਿਤਾ ਆ ਕਿ ਜਿਹੜਾ ਵੀ ਆਊਗਾ ਡਿਸਕਾਊਂਟ ਮਿਲੂਗਾ, ਹੁਣ ਕਰਨਾ ਜੇ ਜ਼ਰੂਰ। ਨਹੀਂ ਨਹੀਂ ਨਹੀਂ, ਜੇ ਕੋਈ ਆਏਗਾ ਤੁਹਾਡੀ ਰੈਫਰੈਂਸ ਤੇ ਪੱਕਾ, ਹੈ ਨਾ? ਪੱਕਾ ਪੱਕਾ, ਠੀਕ ਆ ਦੀਦੀ ਫਿਰ। ਠੀਕ ਹੈ ਜੀ, ਥੈਂਕ ਯੂ। ਹਾਂਜੀ ਇਹ ਵਧੀਆ, ਤੁਸੀਂ ਵੀ ਲੱਗਦਾ ਹੁਣ ਇਹ ਆ ਹੈ ਨਾ। ਹਾਂਜੀ ਮੰਮੀ, ਕਿਦਾਂ ਲੱਗਣ ਦੀ ਨੌ ਤੇਰੀ? ਅੱਜ ਨੌ ਸੋਹਣੀ ਲੱਗਣ ਦੀ, ਇਧਰ ਆ ਵਾ, ਦੂਜੀ ਨੌ ਵੀ ਇਧਰ ਆਵੇ। ਦੂਜੀ ਨੌ ਨਹੀਂ ਪਛਾਣੀ ਜਾਣ ਦੀ ਤੇ ਇਹ ਮੇਰੀ ਜਿਠਾਣੀ ਨੂੰ, ਇਹ ਮੇਰੀ ਜਿਠਾਣੀ ਹੈ, ਇਹ ਪਛਾਣੀਆਂ ਜਾਂਦੀਆਂ ਦੀਦੀ ਆਂਦੇ ਸਾਰੇ ਭਾਵੇਂ ਨੂੰ ਲੈਣ ਚੱਕਿਆ। ਉਹ ਤੇਰਾ ਭਲਾ ਏ ਭਰਾ, ਮੇਰਾ ਪੁੱਤ ਮਾਰਾ ਬਹੁਤ ਸੋਹਣਾ ਵਾ ਭਰਾ ਆਪਣਾ ਏ। ਆਵੇ ਮੇਰੀ ਭੈਣ, ਆਓ ਲੈ ਉਧਰ, ਮੈਂ ਨਾ ਮਾਸੀ ਨਹੀਂ ਪਛਾਣੀ ਜਾਣ ਦੀ ਕਿ ਹੈ। ਹਾਂ ਲੈ ਲੋ ਜਾ, ਖਾ ਲਾ ਤੋ। ਹੋਰ ਫਿਰ ਠੀਕ ਠਾਕ ਸਾਰੇ? ਵਧੀਆ ਵਧੀਆ ਠੀਕ ਠਾਕ। ਮਾਸੀ ਨੇ ਪੂਰੀ ਹੱਥ ਕਰਾਈ, ਠਾ ਠਾ ਕਰਾਈ ਨੇ। ਸੋਹਣਾ ਸੋਹਣਾ ਹੀ ਲੱਗਣ ਦਿਆ ਫਿਰ ਅੱਜ। ਇੱਧਰ ਕਰ ਫਤਿਹ, ਸੋਹਣਾ ਹੀ ਆ। ਫਤਿਹ ਦਾ ਦੱਸਿਓ ਟੋਰ ਆ ਡੇਰਾ ਕਿੱਦਾਂ ਦਾ? ਫਤਿਹ ਦਾ ਇਹ ਵੀ ਫਤਿਹ ਆਪਣੀ ਮੰਮੀ ਤੋਂ ਬਿਨਾ ਹੋਇਆ ਹੀ ਨਹੀਂ। ਚਾਰ ਭੂਆ ਵਾ ਤੇ ਇੱਕ ਭੂਆ ਕਿਹੜੀ? ਉਹ ਆ ਜੀ ਸ਼ੰਮੀ ਢਿੱਲੋਂ, ਉਹ ਵੀ ਸਾਡੀ ਚਾਚਾ ਜੀ ਦੀ ਬੇਟੀ ਆ, ਵੀ ਸਾਡੀ ਭੈਣ ਤੇ ਕਵਲ ਦੀ ਉਹ ਵੀ ਭੂਆ। ਤਿੰਨ ਭੈਣਾਂ ਦੇ ਹੋ ਗਈਆਂ ਤੇ ਗਾੜੀ ਮੰਮੀ ਮਾਸੀ ਕਰਤਾਰਪੁਰ ਵਾਲੀ ਤੂੰ ਕਹਿਣ ਦੀ? ਮੈਂ ਕੁਛ ਵੀ ਨੀ ਕਹਿਣ ਦੀ, ਮੈਂ ਤੇ ਇਹੀ ਕਹਿਣ ਦੀ ਕਿ ਮੇਰਾ ਮੁੰਡਾ ਸਾਰਿਆਂ ਨਾਲੋਂ ਵੱਧ ਸੋਹਣਾ ਲੱਗਣ ਦਿਆ। ਨਹੀਂ ਨਹੀਂ, ਸੋਹਣਾ ਭਰਾ, ਸੋਹਣਾ ਮੁੰਡਾ ਵੀ ਮੇਰਾ ਪੁੱਤ ਹੈ ਹੀ, ਚੰਦ ਦੇ ਟੁਕੜੇ ਆਏ। ਚੰਦ ਦਾ ਟੁਕੜਾ ਵਾ ਅੱਜ ਦਾ ਦੇਣੀ ਆ, ਚਲੋ ਮੂੰਹ ਮੈਂ ਧੋਲਿਆ ਪਏ ਵੇਖੀ। ਫਿਰ ਏਦਾਂ ਜਿਹੜਾ ਚੰਦ ਦੇ ਉਹ ਬੱਦਲ ਜਿਹੇ ਨੀ ਚੜ ਜਾਂਦੇ ਹੁੰਦੇ ਕਾਲੇ ਜੇ, ਓਦਾਂ ਲੱਗਣਾ। ਸਾਰੇ ਮਸ਼ਹੂਰ ਯੂਟਿਊਬਰ ਇਕੱਠੇ ਹੋਏ ਅੱਜ। ਇਡਲੀ ਫੈਮਿਲੀ ਕਿੱਥੇ ਆ? ਇਡਲੀ ਫੈਮਿਲੀ ਹਾਂਜੀ। ਇਹ ਮਾਸੀ ਜੀ ਜਾਂਦੇ ਸਾਰੇ, ਮਾਸੀ ਜੀ ਬਲੌਗ। ਹਾਂਜੀ
ਮੈਂ ਫੇਰ ਸਾਰੇ ਕਮੈਂਟ ਕਰਨੇ ਕਿ ਮਾਸੀ ਨੂੰ ਨਹੀਂ ਮਿਲਾਇਆ ਹੋਰ ਠੀਕ ਠਾਕ ਜੇ ਹਾਂ YouTube ਫੈਮਿਲੀ ਸਭ ਠੀਕ ਠਾਕ ਹੈ ਜੀ ਠੀਕ ਕਾਲੇ ਕਾਲੇ ਥੋੜਾ ਆ ਗਈਆਂ ਕਾਲੇ ਕਾਲੇ हेलो ये अपनी सोरा फैमिली आ गई अपनी सालिया तो साले हजार साले हजार नहीं साले हजार सच दो सालिया एक साले हजार आज फिर ये चाह बनी ए अपनी साली मोटो मन्ना ए अपनी साले यार नई आई जोड़ी बाकी सारे जान दी तुम हां जी किदा फिर ठीक ठाक है नल नल खाई जाओ नल नल दसी जाओ रखी है कप एक रात कप गलास ही बड़े निके निके छोटे छोटे तू भी खाला कि नहीं बस बस खाने ठीक है लेट हो गई यार तुम खाओ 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 प्लेटा मैं पुछला खादे नी बस बस खाओ तुम ना ना खाओ तुम थक भी कोटिया पाई वेलो भी व्याह करते ही झट ही व्याह लंघ गया है नहीं हना सही गल खिला रहा जेड़ा इना पे आया चलिए फिर और सवेरे जाना पिंड चलिए इधर महाराज दही प्यार बनाई रखे दो जाने का सस नही चंगा मिल जे नूह चंगी मिल जे मां चलो ठीक है जी इथे हुण आपां करदे आं व्लॉग दी समाप्ति ਵਿਆਹ ਹੋ ਗਿਆ ਵਾ ਸਵੇਰੇ ਹੁਣ ਜਾਣਾ ਆਪਾਂ ਘਰਾਂ ਨੂੰ ਚਲੋ ਠੀਕ ਆ ਜੀ ਫਿਰ ਆਪਾਂ ਹੁਣ ਇੱਥੇ ਵਲੋਗ ਦੀ ਕਰਦੇ ਆ ਸਮਾਪਤੀ ਹੁਣ ਵਲੋਗ ਸਾਡੇ ਕੱਲ ਤੋਂ ਫੇਰ ਘਰ ਜਾ ਕੇ ਦੁਬਾਰਾ ਫੇਰ ਨਵੇਂ ਸਿਰੋ ਸਟਾਰਟ ਕਰਾਂਗੇ ਸਾਡੇ ਪੰਜਾਬ ਵਾਲਿਆਂ ਤੇ ਦਾ ਪੰਜਾਬ ਵਾਲਿਆਂ ਨੇ ਵੀ ਇਹਨਾਂ ਨੂੰ ਵਿਆਹ ਵਿਖਾਲਤਾ ਤੇ ਥੋੜਾ ਬੋਤਾ ਹੀ ਵਿਖਾਲ ਦਿੰਦੇ ਆ ਜਿੰਨਾ ਕਹੀ ਬਣਾਇਆ ਉਹਨਾਂ ਕਹੀ ਵਿਖਾਲ ਬਾਕੀ ਇਹ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ ਸੇਰਾ ਰਿਆੜ ਵਲੌਗ ਚੈਨਲ ਜਿਹੜਾ ਤੇ ਦੱਸੋ ਸਾਨੂੰ ਤੇ ਸਾਡੇ ਵਲੌਗ ਕਿਦਾਂ ਦੇ ਲੱਗਦੇ ਆ ਚਲੋ ਠੀਕ ਆ ਜੀ ਫਿਰ ਸਤਿ ਸ੍ਰੀ ਅਕਾਲ ਸਾਰੇ ਬਹੁਤ ਪਿਆਰ ਦਿੰਦੇ ਆ ਬਹੁਤ ਬਹੁਤ ਪਿਆਰ ਭਈ ਸਤਿ ਸ੍ਰੀ ਅਕਾਲ